हाँ जी दोस्तों, विश्वकर्मा दलबा यूट्यूब चैनल में थोड़ा स्वागत है। दोस्तों अज असीं पहुंचे हुए हाँ पनेसर एग्रीकल्चर इंडस्ट्री बठिंडा रोड हंडाया बरनाला दे विच। दोस्तों असीं दिखावांगे जी पनेसर SC514 हारवेस्टर कंबाइन। तो जो भी चैनल पर नवे आए हैं चैनल सबसक्राइब कर लैन, क्योंकि दोस्तों नवी आ रही मशीन जानकारी सब तो पहला विश्वकर्मा दलबा यूट्यूब चैनल पर मिलती है। तो दोस्तों स्टार्टिंग गल करना चाहता मैं कटर बारे। जो कटर देख रहे हो ये 14 फिट का कटर है जी। तो कटर के दोस्तों जिनी भी सीट लगी हुई है नीचे सारी SS स्टील की सीट लगी हुई है। तो दोस्तों यदा बेनीफिट की होंगे भी किसी तरह जी कटर की घसाई है वह ना मात्र वागू है। तो उस तो बाद सैड पर कटर के किसान कंपनी वालों मोटर लाई गई है जी, मोटर वाला कटर है। तो यह बेनीफिट यह होंगे भी किसी तरह किसान भीर ब्रेक टुटने की दिक्कत जी ब्रेक डाउन वह नहीं आऊगी। तो बाकी जिनी भी मोटर है सारा वधिया कवर किया गया तुम देख सकते हो। तो उस तो बाद कटर के सैड पर गल करिए आप किसान भीर आराम नालों पुली चक्कर घट वध कर सकता है, वह ऑप्शन दिता गया है। तो फीडर की गल करिए दोस्तों फीडर भी जिनी भी सीट लगी हुई है सारी स्टीलिस स्टील लगी हुई है। तो बाकी जैक ने 40 mm के जैक लगे हुए ने अपन मिलने। तो बाकी एक बंदा ही कटर की सैटिंग आराम कर सकता है, तुम देख सकते हो। एक अपना कटर जो फीडर देखते हैं वो सैड पर पैपे लगे होंगे जी कटर फिट करने। किसान भी काफ़ी ज़्यादा टाइम लग जाता है, पर एक ड्राइवर भीर तो एक बंदा ना ही आराम कटर फिट कर सकता है। तो बाकी तुम सीढ़ी देख सकते हो जी लगी हुई है, कंपनी वालों सीढ़ी लाई गई है पूरी वधिया। तो दोस्तों तुम देख सकते हो जी सीढ़ी है टायरों के अंदर अंदर आ गई। जे किसी किसान भी ने अपनी सीढ़ी खड़ानी हो कंबाइन खड़ानी हो तो आराम खड़ा सकता है जी। बरांडे के आराम लंघ जाना इन्हें गली के पतली गली नंघा हो आराम लंघ जानी है, ठीक है। तो सीढ़ी भी जी उपर इकट्ठी होगी सारी, तो ड्राइवर भी आराम पैर दब के सीढ़ी थले कर सकते हैं। बहुत सोहना ऑप्शन दिता गया जी। तो टायरों की गल करिए दोस्तों गुड़ी और टायर पाए हुए हैं 18-4-30 के। एक कस्टमर की चॉइस है जी, BKT के पाना चाहना तो वह भी पा सकते हैं होर किसी कंपनी के, ठीक है। वह भी कस्टमर की चॉइस है। तो बाकी इसमें बिच्चों खोल के दिखाना कि लग रही है। चेंजर की गल करिए दोस्तों जीरो बैलेंस वाला चेंजर लग्या हुआ है, पूरा वधिया बैलेंस करके जीरो बैलेंस चेंजर लाया गया है। तो वधिया जैक लगे हुए हैं, ये वधिया सील वाले जैक लगे हुए हैं भी किसी तरह जो चेंजर एक तो खराब नहीं होगा जी, ठीक है। वधिया पाइपां की वरतों की गई, ये जिन्ने पाइप आए हुए हैं। तो बाकी जिहड़ी सावट है थ्रैशर वाली वह 11 नंबर की लगी हुई है जी, बड़ी सावट पाई गई है ये। तो तुम देख सकते हो बाकी जी इन्हां दी हाउजिंग वाली आर्म लगी हुई है कंपनी वालों खुद तैयार करवाई हुई है। तो एक चीज कंपनी ने एक गल होर दसना चाहना भी जिन्हें भी चार लगे हुए हैं हार्म लगी हुई ने हाउजिंग वाली आ इहदा लोगो लग्या पनेसर दा ही अपने वालों तैयार करवाई गई ने। इहदा बेनीफिट की हुंदा दोस्तों, ये मुड़जूगी टुटूगी नहीं हैगी, क्योंकि मतलब कि जिहड़ा कम है ड्राइव कमैन दा अपनी कम करदी तो कम चलता रहेगा, कम नहीं रुकूगा, ठीक है। ये एक बहुत वधिया एक प्लस पॉइंट है जी, तुसीं देख सकते हो। तो बाकी डबल बैटरी बॉक्स मिल जाता जी आपां नूं। तो एक गल मैं होर कहना चाहुंदा भी जिहड़ा कमैन दा बैड देख रहे हो जमीन दे नालों काफ़ी ज़्यादा उंचा बैड है जी, किसी तरह नीचे खाला च बट्टा जी मशीन वो बिल्कुल नहीं लगेगी जी। तो बाकी पिछे दिखाने कि लग रही टूल मिल जाता जी वधिया आपां नूं इहदे विच। तो बाकी ये सीफां की गल करिए दोस्तों ये आपां नूं 60 इंची तो 25 इंची सी मिल जाती है जी, पिछे वधिया सफाई वास्ते लग्या होया तुसीं देख सकते हो। तो बाकी पिछे बटा लाया होया किसी तरह दाने की जी, कई बार होर कपा कमैन में देखते दाने मार की दिक्कत बहुत आती है। तो पिछे कंपनी ने हर एक चीज़ को बहुत बरीकी देखा हुआ है भी किसी तरह जी किसान भी दाने जो वेस्ट वो बाहर ना आए, ठीक है, पटा लग्या होया है। तो बाकी हिस्से की गल करिए पूरा हैवी ड्यूटी हिस्सा लाया गया, ये बड़े बुश पे हुए ने ते हैवी जैक लाए गए हैं। तो काफ़ी तो तुम टाई राड देख सकते हो, वधिया हैवी ड्यूटी टाई राड लाया गया ये। आज दोस्तों सैड दिखाने तो तुम सैड तो देख सकते हो, बहुत सोहनी दिख तैयार की पनेसर SC514 हारवेस्टर कंबाइन है जी। तो उपर डीजल टैंक की गल करिए दोस्तों 400 लीटर के लगभग डीजल आप पा सकते हैं। तो सैड पर अपन पैप मिल जाता डीजल वाला, तो जो ड्राइवर भी पता लगता रहा भी कि डीजल रह गया वो पता लगता रहता सैड पर पैप लगे रहता है, ठीक है जी। बाकी एयर टैंक मिल जाता है हर हारवेस्टर कंबाइन टायर हवा भरने वास्ते, मशीन साफ सुथरा रखने वास्ते जी अपन एयर टैंक दिता गया है। बाकी सीढ़ी है वह भी तुसीं देख सकते हो, उन्हों सीढ़ी दिखती गई है उपर इकट्ठी हो जाती है उपर चढ़ सकता जो अपने काम करना उपर कुछ भी स्टाफ वर्कर का, ठीक है जी। तो बाकी एलीवेटर की गल करिए ये अपन जिन्हें भी एलीवेटर चादर लगी हुई है स्टीलिस स्टील की चादर लगी हुई है ये, ठीक है। नीचे भी जी चादर लगी हुई है सारी स्टील की लगी हुई है। तो बाकी सूँ खोल के खाना कि लग रही है
ਅਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਜੇ ਕੋਈ ਆਪਣਾ ਐਲੀਵੇਟਰ ਚੋਕ ਆਉਣ ਦੀ ਦਿੱਕਤ ਆਉਂਦੀ ਹੈ ਤਾਂ ਆਪਾਂ ਨਟ ਬੋਲਟ ਖੋਲ੍ਹ ਕੇ ਆਹ ਜਿਹੜੀ ਸੀਟ ਹੈ ਨਿਚਲੀ ਇਹਨੂੰ ਖੋਲ੍ਹ ਕੇ ਚੋਕ ਨੂੰ ਹਟਾ ਸਕਦੇ ਹਾਂ, ਇਹ ਸਾਰੀ ਦੀ ਸਾਰੀ ਸੀਟ ਖੁੱਲ੍ਹ ਜਾਂਦੀ ਹੈ ਨਿੱਚੋਂ, ਠੀਕ ਹੈ ਜੀ। ਅਤੇ ਬਾਕੀ ਜਿੰਨੇ ਵਿੱਚ ਆਰਮਾਂ ਲੱਗੀ ਹੋਈਆਂ ਨੇ ਸਾਰੀਆਂ ਕੰਪਨੀ ਵੱਲੋਂ ਤਿਆਰ ਕਰਵਾਈਆਂ ਹੋਈਆਂ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਹੈਵੀ ਡਿਊਟੀ ਆਰਮਾਂ ਲੱਗੀਆਂ ਹੋਈਆਂ ਨੇ। ਅਤੇ ਬਾਕੀ ਤੁਸੀਂ ਜਿਹੜੀ ਪਿੱਛੇ ਲੱਗੀ ਹੋਈ ਆ ਬੈੱਡ ਦੀ ਹੌਜਿੰਗ ਵਾਲੀ ਹੋ ਗਈ ਜਿਹੜੀ ਲੱਗੀ ਹੋਈ ਆ, ਇਹ ਤੁਸੀਂ ਦੇਖ ਸਕਦੇ ਹੋ ਕੰਪਨੀ ਵੱਲੋਂ ਤਿਆਰ ਕਰਵਾਈ ਹੋਈ ਆ ਖੁਦ। ਅਤੇ ਦੋਸਤੋ ਇਹ ਬਿੰਗੀ ਹੋ ਸਕਦੀ ਆ ਪਰ ਟੁੱਟੂਗੀ ਨਹੀਂ ਹੈਗੀ, ਆਪਣਾ ਕੰਮ ਜਿਹੜਾ ਹਾਰਵੈਸਟ ਕੰਮ ਉਹ ਚੱਲਦੇ ਰਹਿਣਾ, ਠੀਕ ਹੈ। ਅਤੇ ਉਸ ਤੋਂ ਬਾਅਦ ਪੱਖੇ ਦੀ ਗੱਲ ਕਰੀਏ ਤਾਂ ਪੱਖੇ ਦੇ ਚੱਕਰ ਜੇ ਆਪਾਂ ਘਟਾਉਣੇ ਵਧਾਉਣੇ ਤਾਂ ਹੋਰ ਵੀ ਘਟਾ ਦਾ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਪੱਖੇ ਦੇ ਚੱਕਰ ਵੱਧ ਘੱਟ ਵੱਧ ਕਰਨੇ ਹੋਣ ਤਾਂ ਆਪਾਂ ਉਹ ਕਰ ਸਕਦੇ ਹਾਂ। ਜੇ ਕਈ ਵਾਰ ਦਾਣੇ ਦੀ ਗਿੱਲਾ ਲਾਂਗਾ ਹੋਵੇ ਸੁੱਕਾ ਲਾਂਗਾ ਹੋਵੇ ਉਹਦੇ ਹਿਸਾਬ ਨਾਲ ਆਪਾਂ ਪੱਖੇ ਦੇ ਚੱਕਰ ਉਹ ਘਟਾ ਵਧਾ ਸਕਦੇ ਹਾਂ। ਅਤੇ ਬਾਕੀ ਜਿੰਨੇ ਵੀ ਪੁਲੀਆਂ ਪਈਆਂ ਹੋਈਆਂ ਪੂਰੇ ਵਧੀਆ ਹੈਵੀ ਪੁਲੇ ਪਈਆਂ ਹੋਏ ਨੇ ਜੀ, ਅਤੇ ਵਧੀਆ ਬੈਲਟਾਂ ਦੀ ਇਹਦੇ 'ਚ ਪ੍ਰਯੋਗ ਕੀਤਾ ਗਿਆ ਸਾਰਾ। ਅਤੇ ਉਸ ਤੋਂ ਬਾਅਦ ਡਰਾਈਵਰ ਵੀਰ ਵਾਸਤੇ ਬਲੋਰ ਮਿਲ ਜਾਂਦਾ ਕਿਸੇ ਤਰ੍ਹਾਂ ਧੂੜ ਮਿੱਟੀ ਤੋਂ ਬਚਾਉਣ ਵਾਸਤੇ, ਠੀਕ ਹੈ, ਧੂੜ ਮਿੱਟੀ ਤਾਂ ਪਵੇ ਤਾਂ ਬਲੋਰ ਮਿਲ ਜਾਂਦਾ। ਅਤੇ ਇਹਦੇ ਵਿੱਚ ਆਪਾਂ ਨੂੰ ਮਾਸਟਰ ਸਟੈਂਡ ਮਿਲਦਾ ਜੀ ਲੱਗਿਆ ਹੋਇਆ, ਡਿਸਕ ਬ੍ਰੇਕ ਲੱਗੇ ਹੋਏ ਨੇ ਪੂਰੇ ਵਧੀਆ, ਅਤੇ ਇੱਕ ਟਾਇਰ 'ਤੇ ਹੀ ਮਸ਼ੀਨ ਨੇ ਘੁੰਮ ਜਾਣਾ ਜੀ, ਅਤੇ ਬਹੁਤ ਥੋੜ੍ਹੀ ਜਗ੍ਹਾ 'ਚ। ਬਾਕੀ ਹਾਰਨ ਸਿਸਟਮ ਮਿਲ ਜਾਂਦਾ ਇਹਦੇ ਵਿੱਚ ਆਪਾਂ ਨੂੰ, ਅਤੇ ਮੂਹਰੇ ਤੁਸੀਂ ਲਾਈਟਾਂ ਦੇਖ ਸਕਦੇ ਹੋ ਬਹੁਤ ਸੋਹਣੇ ਕੁਆਲਿਟੀ 'ਚ ਲਾਈਟਾਂ ਲਾਈ ਗਈਆਂ ਨੇ ਇਹਦੇ ਵਿੱਚ ਜੀ, ਅਤੇ ਲਾਈਟਾਂ ਵੀ ਬਹੁਤ ਸੋਹਣੀਆਂ ਸਟੈਲਿਸ ਲਾਈਟਾਂ ਲੱਗੀਆਂ ਨੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਕਿਸੇ ਤਰ੍ਹਾਂ ਜਿਹੜਾ ਕਈ ਵਾਰ ਆਪਾਂ ਹੋਰਾਂ 'ਚ ਦੇਖਦੇ ਹਾਂ ਜਿਹੜੇ ਪੈਪ ਨੀਚੇ ਨਮਕੀ ਜਾਂਦੇ ਹੁੰਦੇ ਆ, ਅਤੇ ਪਨੇਸਰ SC 514 ਵੱਲੋਂ, ਅਤੇ ਤੁਸੀਂ ਦੇਖ ਸਕਦੇ ਹੋ ਪੈਪ ਦੀ ਵਧੀਆ ਫਿਟਿੰਗ ਕੀਤੀ ਗਈ ਆ ਵੀ ਕਿਸੇ ਤਰ੍ਹਾਂ ਪੈਪ ਦਾ ਜਿਹੜਾ ਆਇਲ ਹੈ ਉਹ ਵੇਸਟ ਨਾ ਹੋਵੇ ਥੱਲੇ। ਅਤੇ ਬਾਕੀ ਕਟਰ ਦੀ ਜਿੰਨੀ ਵੀ ਸੈਟਿੰਗ ਆ ਉਹ ਕਿਸਾਨ ਵੀਰ ਆਪਣੇ ਹਿਸਾਬ ਨਾਲ ਕਰ ਸਕਦਾ, ਰੀਲ ਦੀ ਸੈਟਿੰਗ ਕਰ ਸਕਦਾ, ਰੀਲ ਦੀ ਸੈਟਿੰਗ ਦਿੱਤੀ ਗਈ ਆ ਸਪੈਸ਼ਲ ਵੀ ਰੀਲ ਆਪਾਂ ਨੀਚੇ ਕਰਨਾ ਉੱਪਰ ਨੀਚੇ ਕਰਨਾ ਹੋਵੇ ਤਾਂ ਉਹ ਵੀ ਕਰ ਸਕਦੇ ਹਾਂ। ਅਤੇ ਰੀਲ ਦੇ ਵਿੱਚ ਜਿੰਨੀ ਟੈਨ ਹੈ ਪੂਰੀ ਵਧੀਆ ਹੈਵੀ ਟੈਨ ਲਾਈ ਗਈ ਆ। ਅਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਪਨੇਸਰ SC 514 ਆ ਦੋਸਤੋ ਨੂੰ ਉੱਪਰ ਚੜ੍ਹ ਕੇ ਤਾਂ ਹੁਣ ਉੱਤੇ ਕਿਵੇਂ ਲੱਗ ਰਹੀ ਆ, ਅਤੇ ਵੀਡੀਓ 'ਤੇ ਬਣੇ ਰਹੋ। ਅਤੇ ਲਓ ਜੀ ਦੋਸਤੋ ਆਪਾਂ ਉੱਪਰ ਆ ਗਏ ਸੀ ਉੱਪਰ। ਦੋਸਤੋ ਸੀਟ ਦੀ ਗੱਲ ਕਰੀਏ ਤਾਂ ਸੀਟ ਵੀ ਐਡਜਸਟੇਬਲ ਸੀਟ ਲਾਈ ਗਈ ਆ, ਸੀਟ ਨੂੰ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ, ਠੀਕ ਹੈ, ਆਪਸ਼ਨ ਦਿੱਤੇ ਗਏ ਨੇ, ਉੱਪਰ ਨੀਚੇ ਵੀ ਕਰ ਸਕਦੇ ਹਾਂ, ਅੱਗੇ ਪਿੱਛੇ ਵੀ ਕਰ ਸਕਦੇ ਹਾਂ, ਠੀਕ ਹੈ ਜੀ, ਇਹ ਵੀ ਆਪਸ਼ਨ ਹੈ ਇੱਕ, ਠੀਕ ਹੈ, ਅੱਗੇ ਪਿੱਛੇ ਕਰਨਾ ਉਹ ਵੀ ਕਰ ਸਕਦੇ ਹਾਂ। ਅਤੇ ਬਾਕੀ ਬੈਠਣ 'ਚ ਪੂਰਾ ਕੰਫਰਟੇਬਲ ਹੈ ਮਸ਼ੀਨ ਹੈ, ਅਤੇ ਸਾਈਡ 'ਤੇ ਪਾਸਿੰਗ ਵਾਲਾ ਸਿਸਟਮ ਮਿਲ ਜਾਂਦਾ ਆਪਾਂ ਨੂੰ ਜੇ, ਠੀਕ ਹੈ ਜੀ, ਜਿੱਦਾਂ ਲਗਜ਼ਰੀ ਗੱਡੀਆਂ ਵਿੱਚ ਹੁੰਦਾ ਉੱਦਾਂ ਸਿਸਟਮ ਆਪਾਂ ਨੂੰ ਪਨੇਸਰ SC 514 ਵਿੱਚ ਮਿਲਣ ਵਾਲਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਸਪੀਡ ਵਾਲਾ, ਹਾਈ ਲੋਅ ਵਾਲਾ, ਰੀਲ ਦਾ, ਕਟਰ ਦਾ, ਠੀਕ ਹੈ, ਰੇਸ਼ ਵਾਲਾ, ਹਾਈ ਤੋਂ ਹਾਈ ਕਰ ਸਕਦੇ ਹਾਂ, ਲੋਅ ਤੋਂ ਲੋਅ ਕਰ ਸਕਦੇ ਹਾਂ। ਬਾਕੀ ਜਿੰਨੇ ਲੀਵਰ ਨੇ ਸਾਰੇ ਆਪਾਂ ਨੂੰ ਲਵੇ ਮਿਲ ਜਾਣਗੇ ਜੀ, ਅਤੇ ਇੰਜਨ ਸਟੋਪ ਦਾ ਨੇੜੇ ਮਿਲ ਜਾਂਦਾ, ਅਤੇ ਤੁਸੀਂ ਦੇਖ ਸਕਦੇ ਹੋ। ਬਾਕੀ ਗੇਅਰਾਂ ਦੀ ਗੱਲ ਕਰੀ ਤਾਂ 3+1-4 ਗੇਅਰ ਵਾਲੀ ਮਸ਼ੀਨ ਹੈ ਜੀ ਇਹ, ਹੈਲਪਰ ਵਾਸਤੇ ਸੀਟ ਮਿਲ ਜਾਂਦੀ ਹੈ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਅਤੇ ਬੜੇ ਸੀਸੇ ਲੱਗੇ ਹੋਏ ਨੇ ਇਹਦੇ ਵਿੱਚ ਜੀ, ਉੱਪਰ ਦੇਖਣ ਵਾਸਤੇ, ਪਿੱਛੇ ਦੇਖਣ ਵਾਸਤੇ ਬੜੇ ਸੀਸੇ ਮਿਲ ਜਾਣਗੇ, ਅਤੇ ਪਿੱਛੇ ਦਾਣਿਆਂ ਟੈਂਕ ਦੇਖਣ ਵਾਸਤੇ ਗ੍ਰੇਨ ਟੈਂਕ ਤਾਂ ਕਾਫੀ ਬੜਾ ਆਪਾਂ ਨੂੰ ਸੀਸਾ ਮਿਲ ਜਾਂਦਾ। ਅਤੇ ਜਿੰਨਾ ਵੀ ਦਾਣੇ ਵਾਲਾ ਟੈਂਕ ਹੈ ਸਾਰਾ ਵਧੀਆ ਕਵਰ ਕੀਤਾ ਗਿਆ ਵੀ ਕਿਸੇ ਤਰ੍ਹਾਂ ਮੀਂਹ ਕਣੀ ਜਾਂ ਜੀ ਕਣੀ ਆ ਜਿਹੜਾ ਉਹ ਦਾਣੇ ਵਿੱਚ ਨਾ ਪਵੇ। ਅਤੇ ਉਸ ਤੋਂ ਬਾਅਦ ਜਿੰਨੀ ਵੀ ਛੱਤ ਦੀ ਗੱਲ ਕਰੀਏ ਤਾਂ ਸਾਰੀ ਜਿਹੜੀ ਸੀਟ ਲੱਗੀ ਹੋਈ ਆ ਫਾਈਬਰ ਵਾਲੀ ਸੀਟ ਲੱਗੀ ਹੋਈ ਆ ਅਤੇ ਛੱਤ ਲੱਗੀ ਹੋਈ ਆ ਵੀ ਕਿਸੇ ਤਰ੍ਹਾਂ ਬਿਜਲੀ ਦਾ ਡਰ ਵੀ ਜਿਹੜੀ ਉਹ ਨਹੀਂ ਰਹੂਗਾ, ਠੀਕ ਹੈ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਉਹਦੇ ਡੈੱਕ ਸਿਸਟਮ ਲਾ ਕੇ ਦਿੰਦੇ ਆ ਕੰਪਨੀ। ਅਤੇ ਅੱਜ ਦੋਸਤੋ ਤੁਹਾਨੂੰ ਉੱਧਰ ਚੜ੍ਹਦੇ ਹੁਣ ਕਿੱਦਾਂ ਲੱਗ ਰਹੀ ਆ, ਅਤੇ ਬਾਕੀ ਉੱਪਰ ਜਾਣ ਵਾਸਤੇ ਬਹੁਤ ਸੋਹਣਾ ਸਿਸਟਮ ਦਿੱਤਾ ਗਿਆ। ਅਤੇ ਦੋਸਤੋ ਇੰਜਣ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੂੰ ਅਸ਼ੋਕ ਲੇਲੈਂਡ ਦਾ ਇੰਜਣ ਮਿਲ ਜਾਂਦਾ, 101 HP ਦਾ 6 ਸਿਲੰਡਰ ਇੰਜਣ ਮਿਲ ਜਾਂਦਾ ਜੀ, ਪੇਟੀ ਵੱਲ ਇੰਜਣ ਜਿਹੜੇ ਕੰਪਨੀ ਨਜ਼ਰ ਨਾਲ ਦਿੰਦੀ ਆ। ਅਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੈਂ ਵੀ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ 4x4 'ਚ ਵੀ ਇਹ ਹਾਰਵੈਸਟਰ ਕੰਬਾਈਨ ਲੈ ਸਕਦੇ ਹਾਂ, ਇਹ 4x4 'ਚ ਮਿਲਦੀ ਆਪਾਂ ਨੂੰ, ਠੀਕ ਹੈ, ਇਹ 4x4 'ਚ ਵੀ ਲੈ ਸਕਦੇ ਹਾਂ। ਅਤੇ ਬਾਕੀ ਗੇਅਰ ਵਾਲੀ ਗੱਲ ਕਰੀਏ ਤਾਂ ਗੇਅਰ ਵੀ ਕਸਟਮਰ ਦੀ ਚੋਇਸ ਹੈ, ਟਾਇਰ ਹੈ ਉਹ ਵੀ ਕਸਟਮਰ ਦੀ ਚੋਇਸ ਹੈ, ਗੇਅਰ 5 ਲੈਣੀ ਹੋਵੇ ਤਾਂ 5 ਲੈ ਸਕਦੇ ਹੋ, ਟਾਇਰ ਹੈ ਜਿਹੜੀ ਕੰਪਨੀ ਤੁਸੀਂ ਪਾਉਣਾ ਚਾਹੁੰਦੇ ਹੋ ਉਹ ਤੁਸੀਂ ਪਵਾ ਸਕਦੇ ਹੋ। ਬਾਕੀ ਜਿੰਨੇ ਵੀ ਤੁਸੀਂ ਹਾਰਵੈਸਟਰ ਕੰਬਾਈਨ ਦੇਖ ਰਹੇ ਹੋ ਬਹੁਤ ਹੀ ਸੋਹਣੀ ਦਿੱਖ ਵਿੱਚ ਤਿਆਰ ਕੀਤੀ ਹੋਈ ਪਨੇਸਰ SC 514 ਹਾਰਵੈਸਟਰ ਕੰਬਾਈਨ ਹੈ ਜੀ, ਅਤੇ ਤੁਸੀਂ ਦੇਖ ਸਕਦੇ ਹੋ। ਵਾਹ ਜੀ ਵਾਹ, ਏਅਰਟੈਲ ਦੀ ਆਪਾਂ ਸੈਟਿੰਗ ਕਰਨੀ ਹੋਵੇ, ਟੈਡ ਕਰਨਾ ਹੋਵੇ ਤਾਂ ਉਹ ਵੀ ਕਰ ਸਕਦੇ ਹਾਂ, ਬਹੁਤ ਸੋਹਣੇ ਆਪਸ਼ਨ ਇਹਦੇ ਵਿੱਚ ਦਿੱਤੇ ਗਏ ਨੇ। ਦੋਸਤੋ ਜੇ ਤੁਸੀਂ ਵੀ ਪਨੇਸਰ ਵਾਲੇ ਦੀ SC 514 ਹਾਰਵੈਸਟਰ ਕੰਬਾਈਨ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਕੰਟੈਕਟ ਨੰਬਰ ਜਿਹੜੇ ਤੁਹਾਨੂੰ ਉਹ ਵੀਡੀਓ ਦੇ ਨੀਚੇ ਮਿਲ ਜਾਣਗੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਪਨੇਸਰ SC 514 ਹਾਰਵੈਸਟਰ ਕੰਬਾਈਨ ਲੈ ਸਕਦੇ ਹੋ। ਅਤੇ ਕਿਸਾਨ ਵੀਰੋ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਅਤੇ ਨਵੀਂ ਆ ਰਹੀ ਮਸ਼ੀਨ ਦੀ ਜਾਣਕਾਰੀ ਲਈ ਵਿਸ਼ਕਰਮਾ ਦਲਬਾ YouTube ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।